पहले 150 सिलेंडर महीने का लगता सी, हुण 100 सिलेंडर रोज का लगता। करोना के डर करके सिलेंडर अपने घर रख के बह गए हैं, ठीक भी हो गए हैं, फिर भी वापस नहीं दे रहे। सच्चे पातशाह सानू उही हिम्मत दे ही रहे है कि असी ऑक्सीजन देते रहिए, बाकी सिलेंडर जे आए असी होर मिल गए तो असी जरूर जिन्ने का लाँगे उन्ने की सिक्योरिटी लैके सिलेंडर वापस दे देंगे। जिमें सच्चे पातशाह ने कई लोगों को सेवा दी लंगर की, तो कोई लंगर नूं अगे थोड़ी वेचता, वो आप खाता या वो तो वह अपने घरद ही लै जाता। तो वह बंद फ्री मैडिकल ऑक्सीजन असी देंदे सी, उन्होंने सपोर्ट भी देंदे सी, उन्होंने एक दसदे सी कि भई इस तरह तुसी सिलेंडर लगाना है, जाके लगाना, ईवन असी बंदा रखा सी जाके लगा के आंदा सी। सरदार जदों अरदास करके काम करता फिर पिछे नहीं हटता, असी गुरु महाराज कोलों परमिशन लैके काम करते पए हां। कोरोना के वाधे केसां दे चलदिआं ऑक्सीजन सिलेंडर की बहुत किल्लत रहिंदी है, इत्थों तक कि सरकार ने भी गाइडलाइन जारी कर दी कि ऑक्सीजन सिलेंडर सब तो पहला मरीजों नूं दित्ते जाणगे, उस मगरों इंडस्ट्री दी जरूरतां पूरियां करनगे। सो मरीजों नूं इह फ्री ऑफ कॉस्ट हाईटैक इंडस्ट्री वालों दिए जा रहे हैं। गल करते हैं सरना कंपनी के मालिक आर एस सचदेवा जी। सचदेवा साहब, सानूं पता लगे कि बहुत लंबे समय तो तुसीं सेवा कर रहे हो, फ्री दे रहे हो, सब तो पहला किन्ने साल हो गए तुहानूं सेवा करदे हुंदे, किहड़े किहड़े मरीजों नूं फ्री? साड़ी ये फैक्ट्री जड़ी है मोहाली दे विच है, 28 साल हो गए, और इस 28 साल के दौरान असी पिछले कोई जदों असी नवी नवी फैक्ट्री लगाई सी ते उस तो बाद असी 5-6 साल बाद ही डिसीजन ले लिया सी कि असी ये परिवार का एक उपराला करिए, ते जिहड़े लोग जिन्हां नूं घर दे विच करोना ते हुण आया, पहले जिन्हां नूं कैंसर या अस्थमा या कोई होर ऑपरेशन तो बाद घर दे विच मैडिकल ऑक्सीजन की जरूरत है, जिन्हों साह की प्रॉब्लम है, उन्होंने तुसी या कोई बुजुर्ग है उन्होंने डॉक्टर कह देंदे वे घर लै जाओ सेवा कर लो, तो वो बंदिया दी फ्री मैडिकल ऑक्सीजन असी देंदे सी, उन्होंने सपोर्ट भी देंदे सी, उन्होंने एक दसदे सी कि भई इस तरह तुसी सिलेंडर लगाना है जाके लगाना, ईवन असी बंदा रखा सी जाके लगा के आंदा सी, लेकिन बड़ा अच्छा चलता रहा, बड़ी थोड़ी क्वांटिटी जाती सी, महीने का 100-150 सिलेंडर जाता सी, लेकिन हौली हौली हुण यह एक ऐसी प्रॉब्लम बन गई है करोना दे विच, जदों के लोगों ने साडा मैसेज जिहड़ा सोशल मीडिया दे विच काफ़ी वायरल किया, वो वायरल इस तरह का होया कि सारे इंडिया चला गया, इंडिया तो बाहर भी चला गया, तो इंडिया जाण नाल कोई बंदा चाहे महाराष्ट्र च बैठा चाहे वह मध्य प्रदेश च बैठा चाहे गुजरात च बैठा, उन्होंने ये नहीं पता कि फैक्ट्री कित्थे, उत्थों फोन आ जांदा। सो साडे नॉन स्टॉप फोन वज रहे हैं वाले नंबरों पर, बट असी मजबूरी दे विच उन्होंने कहा कि असी मोहाली हाँ, तुसीं मेहरबानी करके जे आना तो मोहाली आ जाओ, असी सिलेंडर तुहाडे इत्थे भर देंगे। और जिहड़े भी ट्राई सिटी या बाहरों कितों लुधियाना या कोई हिमाचल तो सिलेंडर लैके आते हैं साढ़े को, असी उन्होंने फ्री भर के दें, सिलेंडर फ्री भर के दे रहे। तुसीं दस्सो कि लंबा समा हो गया, तकरीबन किन्ने साल हो गए ये सेवा करते? ये 22 साल तो साढ़े परिवार की सेवा चल रही है। ਤੁਸੀਂ ਦੱਸ ਰਹੇ ਕਿਉਂਕਿ ਕਰੋਨਾ ਤਾਂ ਹੁਣ ਆਇਆ, ਇਹ ਤਾਦਾਦ ਵੱਧ ਗਈ ਹੋਣੀ ਆ, ਪਹਿਲਾਂ ਕਿੰਨੇ ਸਿਲੰਡਰ ਲੱਗਦੇ ਸੀ ਐਵਰੇਜ ਕੱਢੀ ਜਾਵੇ, ਤੇ ਹੁਣ ਕਿੰਨੇ ਸਿਲੰਡਰ ਪਰ ਡੇ? ਕੇਵਲ 2 ਸਾਲ ਕੰਮ ਬੇਮਿਸਾਲ, ਕਾਲੇ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਨੂੰ ਮਦਦ ਦੇ ਕੇ ਦਿੱਲੀ ਪਹੁੰਚਾਉਣ ਵਾਲੇ 24 ਘੰਟੇ ਲੰਗਰ, ਡਾਕਟਰ ਅਤੇ ਦਵਾਈਆਂ ਉਪਲਬਧ ਕਰਾਉਣ ਵਾਲੇ, ਮੋਬਾਈਲ ਰੈਨ ਬਸੇਰੇ ਤਿਆਰ ਕਰਾਉਣ ਵਾਲੇ, ਸਰਦੀ ਤੋਂ ਬਚਣ ਲਈ ਜ਼ਰੂਰੀ ਉਪਕਰਨ ਪ੍ਰਦਾਨ ਕਰਾਉਣ ਵਾਲੇ, ਨਾਜਾਇਜ਼ ਬੰਦ ਕੀਤੇ ਕਿਸਾਨਾਂ ਨੂੰ ਜੇਲ੍ਹਾਂ ਚੋਂ ਰਿਹਾਅ ਕਰਾਉਣ ਵਾਲੇ, ਸਿੱਖਾਂ ਦੇ ਹੌਸਲੇ ਬੁਲੰਦ ਕਰਾਉਣ ਵਾਲੇ, ਨੌਜਵਾਨਾਂ ਦੀ ਟੀਮ ਦਾ ਸਾਥ ਦਿਓ, ਬਾਲਟੀ ਤੇ ਮੋਹਰ ਲਗਾਓ, ਨੌਜਵਾਨਾਂ ਨੂੰ ਮੁੜ ਸੇਵਾ ਲਾਓ। ਪਹਿਲੇ 150 ਸਿਲੰਡਰ ਮਹੀਨੇ ਦਾ ਲੱਗਦਾ ਸੀ, ਹੁਣ 100 ਸਿਲੰਡਰ ਰੋਜ਼ ਦਾ ਲੱਗਦਾ, ਹਾਂ 80 ਤੋਂ 100 ਸਿਲੰਡਰ ਰੋਜ਼ ਜਾ ਰਿਹਾ, ਔਰ ਹੁਣ ਇਹ ਪੋਜੀਸ਼ਨ ਹੈ ਵੀ ਜਿਨ੍ਹਾਂ ਲੋਕਾਂ ਨੂੰ ਅਸੀਂ ਸਿਲੰਡਰ ਦਿੱਤੇ ਹੋਏ ਹਾਂ ਉਹ ਕਰੋਨਾ ਦੇ ਡਰ ਕਰਕੇ ਸਿਲੰਡਰ ਆਪਣੇ ਘਰ ਰੱਖ ਕੇ ਬਹਿ ਗਏ ਹਾਂ, ਠੀਕ ਵੀ ਹੋ ਗਏ ਹਾਂ, ਫਿਰ ਵੀ ਵਾਪਸ ਨਹੀਂ ਦੇ ਰਹੇ, ਔਰ ਸਿਲੰਡਰਾਂ ਦੀ ਹਮਾਰੇ ਕੋਲ ਸ਼ੋਰਟੇਜ ਆ ਗਈ, ਨਵੇਂ ਸਿਲੰਡਰ ਮਿਲ ਨਹੀਂ ਰਹੇ, ਅਤੇ ਹੁਣ ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਿਲੰਡਰ ਲਿਆਓ, ਚਾਹੇ ਇੰਡਸਟਰੀ ਦਾ ਕਿਸੇ ਦਾ ਫੈਕਟਰੀ ਤੋਂ ਸਿਲੰਡਰ ਲਿਆਓ ਮੰਗ ਕੇ, ਅਤੇ ਸਿਲੰਡਰ ਲਿਆਓਗੇ ਅਸੀਂ ਭਰ ਕੇ ਦੇ ਦਿਆਂਗੇ, ਔਰ ਅਸੀਂ 24 ਘੰਟੇ 24/7 ਕੋਈ ਵੀ ਆਦਮੀ ਸਿਲੰਡਰ ਲੈਣ ਇੱਥੇ ਆਉਂਦਾ
ਅਸੀਂ ਉਹਨੂੰ 15 ਮਿੰਟ ਤੋਂ ਪਹਿਲੇ ਪਹਿਲੇ ਸਿਲੰਡਰ ਦੇ ਕੇ ਵਾਪਸ ਭੇਜ ਦਿੰਦੇ ਹਾਂ ਤਾਂ ਕਿ ਜਿਹੜੇ ਉਸ ਮਰੀਜ਼ ਨੂੰ ਘਰ ਪੇਸ਼ੈਂਟ ਨੂੰ ਲੋੜ ਹੈ ਉਹਦੀ ਕੋਈ ਇਸ ਗੱਲੋਂ ਜਾਣ ਨਾ ਜਾਏ। ਸਰ ਇੱਕ ਗੱਲ ਇਹ ਵੀ ਹੁੰਦੀ ਹੈ ਕਿ ਜਦੋਂ ਕੋਈ ਸਿਲੰਡਰ ਲਿਆ ਉਹਦੀ ਕੋਈ ਸਿਕਿਉਰਿਟੀ ਵਗੈਰਾ ਵੀ ਤੁਸੀਂ ਰਖਾਉਂਦੇ ਹੋ ਪਹਿਲਾਂ, ਕਿਉਂਕਿ ਸਿਲੰਡਰ ਦੀ ਕੀਮਤ ਤੁਸੀਂ ਦੱਸ ਰਹੇ ਹੋ ਕਿ ਗੈਸ ਆ ਉਹ ਤਾਂ ਫ੍ਰੀ ਆਫ ਕੋਸਟ ਭਰ ਦਿੰਦੇ ਹੋ, ਬਟ ਸਿਲੰਡਰ ਦੀ ਕੀਮਤ ਵੀ ਕਾਫੀ ਹੁੰਦੀ। ਹਾਂ, ਜਿਸ ਤਰ੍ਹਾਂ ਪਹਿਲੇ ਅਸੀਂ 5,000 ਰੁਪਏ ਲੈਂਦੇ ਸੀ, ਹੁਣ ਕੀਮਤ ਵੱਧ ਗਈ 6,500 ਰੁਪਏ ਲੈਂਦੇ ਨੇ ਸਿਕਿਉਰਿਟੀ ਦੀ, ਅਤੇ ਉਹ ਸਿਕਿਉਰਿਟੀ ਤਾਂ ਅਸੀਂ ਲੈਂਦੇ ਹਾਂ, ਪਰ ਜਿਹੜੇ ਜਾਣਨ ਵਾਲੇ ਹੈ, ਜਿਹੜੇ ਔਫਿਸਰਸ ਹੈ, ਜਿਹੜੇ ਕੋਈ ਦੋਸਤ ਹੈ ਮਿੱਤਰ ਹੈ, ਉਹਨਾਂ ਦਾ ਜਿਹਨੂੰ ਵੀ ਲੋੜ ਹੁੰਦੀ ਉਹਨਾਂ ਕੋਲ ਸਿਕਿਉਰਿਟੀ ਮੰਗਦੇ ਚੰਗੇ ਨਹੀਂ ਲੱਗਦੇ, ਅਸੀਂ ਉਹਨਾਂ ਨੂੰ ਉੱਦਾਂ ਹੀ ਦੇ ਦਿੰਦੇ ਹਾਂ। ਉਹ ਵੀ ਗਿਣਤੀ 'ਚ ਇੰਨੇ ਵੱਧ ਗਏ ਹੈ ਕਿ ਉਹ ਸਿਲੰਡਰ ਵਾਪਸ ਨਹੀਂ ਦੇ ਰਹੇ। ਬਹੁਤ ਵੱਡੀ ਪ੍ਰੋਬਲਮ ਆ ਗਈ ਹੈ ਸਿਲੰਡਰ ਜੇ ਵਾਪਸ ਨਹੀਂ ਹੋਏ, ਕਿਉਂਕਿ ਅੱਗੇ ਜਿਹੜੇ ਮਰੀਜ਼ ਉਹਨਾਂ ਨੂੰ ਵੀ ਲੋੜ ਪੈਂਦੀ ਆ, ਪੁਰਾਣੇ ਵਾਲੇ ਤੁਸੀਂ ਦੱਸ ਰਹੇ ਹੋ ਘਰੇ ਰੱਖ ਕੇ ਬਹਿ ਜਾਂਦੇ ਹੋ, ਪ੍ਰੋਬਲਮ ਦੀ ਫਿਰ ਉਹਨੂੰ ਕਿਵੇਂ ਕਰਦੇ ਹੋ ਹੈਂਡਲ? ਸਰ ਹੁਣ ਕਿਵੇਂ ਕੀ ਕਰੀਏ, ਜੋ ਕਰੋਨਾ ਦੇ ਵਿੱਚ ਪੁਜੀਸ਼ਨ ਹੈ ਵੀ ਅੱਜ ਦਾ ਦਿਨ ਨਿਕਲ ਜਾਵੇ ਤਾਂ ਇੰਨਾ ਹੀ ਬੜਾ, ਸਿਚੁਏਸ਼ਨ ਖਰਾਬ ਹੋਈ ਜਾ ਰਹੀ ਦਿਨ ਬ ਦਿਨ, ਅਤੇ ਮੈਂ ਸਮਝਦਾ ਵੀ ਸੱਚੇ ਪਾਤਸ਼ਾਹ ਸਾਨੂੰ ਉਹੀ ਹਿੰਮਤ ਦੇਈ ਰਹੇ ਹੈ ਕਿ ਅਸੀਂ ਆਕਸੀਜਨ ਦਿੰਦੇ ਰਹੀਏ, ਬਾਕੀ ਸਿਲੰਡਰ ਜੇ ਆਉਣਗੇ ਅਸੀਂ ਹੋਰ ਮਿਲ ਗਏ ਤਾਂ ਅਸੀਂ ਜ਼ਰੂਰ ਜਿੰਨੇ ਦਾ ਲਾਂਗੇ ਉਨੇ ਦੀ ਸਿਕਿਉਰਿਟੀ ਲੈ ਕੇ ਸਿਲੰਡਰ ਵਾਪਸ ਦੇ ਦਾਂਗੇ। ਜਿਹੜੇ ਲੋਕ ਖਰੀਦਣਾ ਚਾਹੁੰਦੇ ਨੇ ਉਹਨਾਂ ਨੂੰ ਅਸੀਂ ਵੇਚ ਵੀ ਦਿੰਦੇ ਹਾਂ ਉਸ ਕੀਮਤ 'ਤੇ, ਬਟ ਐਂਡ ਆਫ ਦਾ ਡੇ ਸਿਲੰਡਰਾਂ ਦੀ ਸ਼ੋਰਟੇਜ ਹੈ, ਗੈਸ ਦੀ ਸ਼ੋਰਟੇਜ ਨਹੀਂ ਹੈ। ਵੈਸੇ ਬੜਾ ਅਹਿਮ ਸਵਾਲ ਹੈ ਵੀ ਇਹ ਵੀ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇਹ ਮਰੀਜ਼ ਨੇ, ਇਹਨਾਂ ਨੂੰ ਨੀਡ ਆ, ਇਹਨਾਂ ਨੂੰ ਦਿੱਤਾ ਜਾਵੇ? ਕਿਉਂਕਿ ਕੋਈ ਤਾਂ ਇਹ ਵੀ ਸਿਲੰਡਰ ਤੁਹਾਡੇ ਕੋਲ ਫ੍ਰੀ 'ਚ ਭਰਾ ਕੇ ਅੱਗੇ ਵੇਚ ਵੀ ਸਕਦਾ ਹੋ। ਦੇਖੋ ਜਿਹੜਾ ਇੱਕ ਤਾਂ ਪਹਿਲੇ ਇਹੋ ਜਿਹਾ ਕੰਮ ਕੋਈ ਇਨਸਾਨ ਉਹ ਨਹੀਂ ਕਰਦਾ ਕਿ ਅਸੀਂ ਜਿਹੜਾ ਇੱਕ ਕੰਮ ਕਰ ਰਹੇ ਹਾਂ, ਅਸੀਂ ਕੋਈ ਜਿਵੇਂ ਸੱਚੇ ਪਾਤਸ਼ਾਹ ਨੇ ਕਈ ਲੋਕਾਂ ਨੂੰ ਸੇਵਾ ਦਿੱਤੀ ਲੰਗਰ ਦੀ, ਅਤੇ ਕੋਈ ਲੰਗਰ ਨੂੰ ਅੱਗੇ ਥੋੜ੍ਹੀ ਵੇਚਦਾ, ਉਹ ਆਪ ਖਾਂਦਾ ਜਾਂ ਵੱਧ ਤੋਂ ਵੱਧ ਆਪਣੇ ਘਰਦਿਆਂ ਲਈ ਲੈ ਜਾਂਦਾ। ਅਤੇ ਮੈਂ ਨਹੀਂ ਸਮਝਦਾ ਵੀ ਇਹ ਸੇਵਾ ਦੇ ਵਿੱਚ ਕੋਈ ਬੰਦਾ ਅੱਗੇ ਇਹਨੂੰ ਕਮਰਸ਼ੀਅਲ ਕੰਮ ਕਰਦਾ ਹੋਊਗਾ, ਜੇ ਕਰਦਾ ਤਾਂ ਉਹਦੀ ਭਲੀ ਵਾਹੇ ਭਲੀ, ਸੱਚੇ ਪਾਤਸ਼ਾਹ ਉਹਨੂੰ ਹੋਰ ਚੜ੍ਹਦੀਆਂ ਕਲਾਂ 'ਚ ਰੱਖੇ। ਪਰ ਅਸੀਂ ਇਹ ਨਹੀਂ ਸਮਝਦੇ, ਕਿਉਂਕਿ ਜਿਹੜਾ ਵਾਰ ਵਾਰ ਸਿਲੰਡਰ ਭਰਾਉਣ ਕੋਈ ਆਏਗਾ ਉਹ ਤੋਂ ਪਤਾ ਲੱਗ ਜਾਂਦਾ ਕਿੰਨੀ ਵਾਰੀ ਆ ਗਿਆ। ਜਦੋਂ ਆਉਂਦਾ ਕੁਛ ਚੈੱਕ ਵੀ ਕਰ? ਨਹੀਂ, ਉਹਨਾਂ ਦਾ ਆਈਡੀ ਲੈਂਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ, ਉਹਨਾਂ ਦਾ ਸਿਲੰਡਰ ਸਾਈਨ ਕਰਾਉਂਦੇ ਹਾਂ, ਉਹਨਾਂ ਦੀ ਮਤਲਬ ਜਦੋਂ ਸਾਰੇ ਡਾਟਾ ਲੈ ਲਿਆ, ਉਹਨਾਂ ਦਾ ਇਨਫੋਰਮੇਸ਼ਨ ਲੈ ਲਈ, ਆਧਾਰ ਲੈ ਲਿਆ, ਅਤੇ ਫਿਰ ਉਸ ਤੋਂ ਬਾਅਦ ਸਾਨੂੰ ਪਤਾ ਚੱਲ ਜਾਂਦਾ ਵੀ ਇਹ ਕਿੱਥੋਂ ਦਾ ਆਦਮੀ ਹੈਗਾ, ਉਹਦਾ ਅਸੀਂ ਰਿਕਾਰਡ ਬਣਾ ਲਿਆ, ਉਹ ਸਿਲੰਡਰ ਜਿਹੜੇ ਨੇ ਉਹਨੂੰ ਦੇ ਦਿੰਦੇ ਹਾਂ। ਉਹ ਫਿਰ ਅਸੀਂ ਜਦੋਂ ਗੇਟ 'ਤੇ ਰਜਿਸਟਰ ਲੱਗਿਆ, ਉਹ ਜੇ 3 ਵਾਰੀ ਆਇਆ, 5 ਵਾਰੀ ਆਇਆ, ਇੱਕ ਇੱਕ ਹਾਂ ਕਈ ਆਦਮੀ ਦਿਹਾੜੀ 'ਚ 3-3 ਵਾਰੀ ਵੀ ਆਉਂਦੇ ਆ, 3-3 ਵਾਰੀ, ਹਾਂ, ਕਿਉਂਕਿ ਉਹਨਾਂ ਦੇ ਘਰ ਕੰਟੀਨਿਊਸਲੀ ਆਕਸੀਜਨ ਚਾਹੀਦੀ ਹੈ। ਕੋਈ ਇਹੋ ਜਿਹੇ ਵੀ ਪੇਸ਼ੈਂਟ ਹੈ ਜਿਹੜੇ ਇਹਨਾਂ ਦਾ ਲੰਗਸ ਦੇ ਐਕਸੀਡੈਂਟ ਕਰਕੇ ਲੰਗਸ ਵੀਕ ਹੋਏ ਹੈ, ਮੈਂ 40 ਸੈਕਟਰ ਐਡਰੈਸ ਹੈਗਾ ਮੇਰੇ ਕੋਲ, ਮੈਨੂੰ ਪਰਸੋਂ ਪਤਾ ਲੱਗਾ ਸੀ, ਉਹ ਪਿਛਲੇ 3.5 ਮਹੀਨੇ ਤੋਂ ਦਿਹਾੜੀ 'ਚ 3 ਵਾਰੀ ਸਿਲੰਡਰ ਲੈ ਕੇ ਜਾਂਦੇ ਆ, 2 ਸਿਲੰਡਰ ਰੱਖੇ ਉਹਨਾਂ ਨੇ, ਅਤੇ ਉਹਨਾਂ ਨੂੰ ਲਗਾਤਾਰ ਚਾਹੀਦਾ। ਅਤੇ ਬਸ ਕਿਉਂਕਿ ਇੰਡਸਟਰੀ ਵੱਡੀ ਆ, ਜਦੋਂ ਸਿੰਗਲ ਸਿਲੰਡਰ ਲੈ ਕੇ ਆਉਂਦਾ ਉਹਨੂੰ ਆਉਣ ਲਈ ਵੀ ਦਿੱਕਤ ਹੁੰਦੀ ਆ, ਬਹੁਤੇ ਥਾਵਾਂ 'ਤੇ ਛੋਟੇ ਬੰਦੇ ਨੂੰ ਤਾਂ ਅੰਦਰ ਵੀ ਨਹੀਂ ਆਉਣ ਦਿੰਦੇ, ਅਤੇ ਤੁਸੀਂ ਇੱਦਾਂ ਦਾ ਕੋਈ ਪ੍ਰੋਵੀਜ਼ਨ ਰੱਖਿਆ ਵੀ ਜਿਹੜਾ ਬੰਦਾ ਕੋਈ ਸਿੰਗਲ ਆਉਂਦਾ ਉਹਨੂੰ ਕੋਈ ਪ੍ਰੋਬਲਮ ਨਾ ਹੋ? ਨਹੀਂ ਸਰ, ਅਸੀਂ ਉਹਨਾਂ ਨੂੰ ਗੇਟ 'ਤੇ ਬਾਹਰ ਹੀ ਰੱਖਦੇ ਹਾਂ, ਅਤੇ ਉਹ ਸਿਕਿਉਰਿਟੀ ਨੂੰ ਹੈਂਡ ਓਵਰ ਕਰ ਦਿੰਦੇ ਸਿਲੰਡਰ, ਉਸ ਤੋਂ ਬਾਅਦ ਉਹ ਭਰ ਕੇ ਸਿਕਿਉਰਿਟੀ ਕੋਲੋਂ ਲੈ ਲੈਂਦੇ ਹਾਂ, ਉੱਥੇ ਸਾਈਨ ਹੋ ਜਾਂਦੇ ਹਾਂ, ਕਿਉਂਕਿ ਉਹਨਾਂ ਨੇ ਜਦੋਂ ਭਰਾਉਣ ਆਉਣਾ ਉਦੋਂ ਸਾਡੇ ਆਫਿਸ ਦੀ ਕੋਈ ਵਿੱਚ ਨਾਲ ਇਨਵੋਲਵਮੈਂਟ ਨਹੀਂ ਹੁੰਦੀ, ਸਿਰਫ ਸਿਕਿਉਰਿਟੀ ਦਾ ਹੀ ਜ਼ਿੰਮੇਵਾਰੀ ਹੈ। ਹਾਂ, ਅਤੇ ਉਹ ਇਸ ਕਰਕੇ ਮੈਂ ਜਿਹੜਾ ਪੁੰਨ ਦਾ ਕੰਮ ਹੈ ਉਹਦੇ 'ਚ ਆਪਾਂ ਜ਼ਿਆਦਾ ਕਿੰਤੂ ਪਰੰਤੂ ਕਰਾਂਗੇ ਤਾਂ ਫਿਰ ਉਹ ਚੰਗਾ ਨਹੀਂ ਲੱਗਦਾ, ਸੋ ਅਸੀਂ ਨਹੀਂ ਕਰਦੇ। ਕਿਉਂਕਿ ਜਿੱਦਾਂ ਆਪਾਂ ਗੱਲ ਸਟਾਰਟਿੰਗ 'ਤੇ ਕੀਤੀ ਸੀ, ਨੰਬਰ ਤੁਹਾਡਾ ਬਹੁਤ ਵਾਇਰਲ ਹੋ ਗਿਆ, ਬਾਹਰੋਂ ਬਹੁਤ ਫੋਨ ਆਉਂਦੇ ਨੇ, ਪੰਜਾਬ ਤੋਂ ਬਾਹਰੋਂ ਵੀ ਆਉਂਦੇ ਨੇ, ਫਿਰ ਉਹਨਾਂ ਨੂੰ ਕਿਵੇਂ ਹੈਂਡਲ ਕਰਦੇ ਹੋ ਸਾਰਿਆਂ ਨੂੰ? ਕਿਉਂਕਿ ਨੰਬਰ ਇੰਨਾ ਜ਼ਿਆਦਾ ਸਰਕੂਲੇਟ ਹੋ ਗਿਆ ਕਰੋਨਾ ਦੇ ਕਰਕੇ, ਅਸੀਂ ਖੁਦ ਵੀ ਹੁਣ ਵੀ ਦੇਖ ਰਹੇ, ਜੇ ਮੈਂ ਗੱਲ ਕਰਾਂ ਤਾਂ ਫੋਨ ਤੁਹਾਡਾ ਲਗਾਤਾਰ ਵੱਧ ਰਿਹਾ ਇੰਟਰਵਿਊ। ਅਸੀਂ ਇੱਕ ਕਸਟਮ ਮੈਸੇਜ ਬਣਾ ਕੇ ਰੱਖਿਆ ਹੋਇਆ ਕਿ ਇਹ ਸਾਡੀ ਫੈਕਟਰੀ ਹੈ 9 ਫੇਸ ਇੰਡਸਟਰੀਅਲ ਏਰੀਆ ਮੋਹਾਲੀ 'ਚ, ਜਿਸਨੇ ਭਰਾਉਣਾ ਸਿਲੰਡਰ ਮੋਹਾਲੀ ਦੇ ਵਿੱਚ ਆ ਜਾਓ, ਅਸੀਂ ਸਿਲੰਡਰ ਭਰ ਦਿਆਂਗੇ। ਕਿਉਂਕਿ ਅਸੀਂ ਇੰਨੇ ਫੋਨ ਸੁਣ ਨਹੀਂ ਪਾਉਂਦੇ, ਅਸੀਂ ਉਹਨਾਂ ਨੂੰ ਮੈਸੇਜ ਪਾ ਦਿੰਦੇ ਹਾਂ, ਅਤੇ ਜੇ ਉਹ ਮੋਹਾਲੀ 'ਚ ਹੁੰਦੇ ਤਾਂ ਫਿਰ ਉਹ ਆ ਜਾਂਦੇ ਹੈ। ਮੋਹਾਲੀ ਤੋਂ ਬਾਹਰ ਵੀ ਕਿਤੇ ਪਲਾਂਟ ਹੈ ਤੁਹਾਡਾ? ਹਾਂਜੀ, ਬਠਿੰਡਾ ਪਲਾਂਟ ਹੈ ਜੀ, ਨਵਾਂ ਚਾਲੂ ਹੋਇਆ, ਬਠਿੰਡੇ ਵੀ ਹੈ, ਪਰ ਅਜੇ ਸਿਰਫ ਕੁਝ ਦਿਨ ਹੀ ਹੋਏ ਆ, ਅਤੇ ਅਸੀਂ ਉਹ ਕੰਮ ਸ਼ੁਰੂ ਨਹੀਂ ਅਜੇ ਉੱਥੇ ਕੀਤਾ, ਪਰ ਸੱਚੇ ਪਾਤਸ਼ਾਹ ਨੇ ਜੇ ਮਿਹਰ ਕੀਤੀ ਤਾਂ ਉੱਥੇ ਵੀ ਇਹ ਕਰਾਂਗੇ ਸ਼ੁਰੂ। ਸਰਕਾਰ ਵੱਲੋਂ ਵੀ ਕੋਈ ਸਹਾਇਤਾ ਦਿੱਤੀ ਜਾਵੇ? ਨਹੀਂ, ਸਰਕਾਰ ਵੱਲੋਂ ਤਾਂ ਸਾਨੂੰ ਨਾਰਾਜ਼ਗੀ ਕੀਤੀ ਗਈ ਅਫਸਰਾਂ ਵੱਲੋਂ ਕਿ ਇੱਕ ਬੰਨੇ ਮੈਡੀਕਲ ਆਕਸੀਜਨ ਦੀ ਸ਼ੋਰਟੇਜ ਹੈ ਔਰ ਦੂਜੇ ਬੰਨੇ ਤੁਸੀਂ ਫ੍ਰੀ ਦੇ ਰਹੇ ਹੋ, ਇਹ ਚੰਗੀ ਗੱਲ ਨਹੀਂ ਹੈ। ਪਰ ਮੈਂ ਕਿਹਾ ਜੀ, ਇਹ ਸਾਡਾ ਪਰਸਨਲ ਕਮਿਟਮੈਂਟ ਹੈ, ਅਸੀਂ ਇਹ ਤੋਂ ਪਿੱਛੇ ਨਹੀਂ ਹਟ ਸਕਦੇ, ਅਸੀਂ ਇਹ ਕੀਤੀ ਹੋਈ ਹੈ। ਸਰਦਾਰ ਜਦੋਂ ਅਰਦਾਸ ਕਰਕੇ ਕੰਮ ਕਰਦਾ ਫਿਰ ਪਿੱਛੇ ਨਹੀਂ ਹਟਦਾ, ਅਸੀਂ ਗੁਰੂ ਮਹਾਰਾਜ ਕੋਲੋਂ ਪਰਮਿਸ਼ਨ ਲੈ ਕੇ ਕੰਮ ਕਰਦੇ ਪਏ ਹਾਂ, ਇਹ ਅਸੀਂ ਨੂੰ ਜਾਰੀ ਰੱਖਾਂਗੇ। ਥੈਂਕ ਯੂ ਜੀ।
इन्हां वल्लों एक सेवा की जा रही है, बीते काफ़ी लंबे समय तो यह सेवा की जा रही है, फ्री च ऑक्सीजन सिलेंडर भरते हैं। तो कोरोना के दौरान जो गल की जाए तो जो सिलेंडर है तादाद वह लगातार वही जा रही है, तो किसी रूप नाज नहीं करते। चंडीगढ़ तो कैमरा परसन काशदीप रवि जाखू। लेटेस्ट न्यूज़ के लिए साडे चैनल नूं सबसक्राइब करो ते साडी लेटेस्ट वीडियो दी नोटिफिकेशन दे लई बैल आइकन दबाना ना भूलियो।